ਓਕੇ ਸੋ ਅੰਕਲ ਜੀ ਸਭ ਤੋਂ ਪਹਿਲਾਂ ਤੁਹਾਡਾ ਪੂਰਾ ਨਾਮ ਤੇ ਸਪੈਲਿੰਗ ਵੀ ਦੱਸ ਦਿਓ। ਅੱਛਾ, ਮੇਰਾ ਨਾਮ ਹੈਗਾ ਚਤਰ ਸਿੰਘ ਬੈਂਸ, ਓਕੇ CHATTAR, ਹਾਂਜੀ ਸਿੰਘ ਪੂਰੇ, ਸਿੰਘ ਤਾਂ ਠੀਕ ਹੈ। ਐਸ ਬੈਂਸ BAINS। ਓਕੇ ਤੇ ਤੁਹਾਡੇ ਮੰਮੀ ਤੇ ਡੈਡੀ ਦੇ ਨਾਮ ਕੀ ਆ? ਮੇਰੇ ਬਾਪ ਦਾ ਨਾਮ ਸੀ ਬਸੰਤ ਸਿੰਘ ਬਸੰਤ ਸਿੰਘ ਓਕੇ ਤੇ ਮੰਮੀ ਦਾ ਨਾਮ ਸੀਗਾ ਸਵਰਨ ਕੌਰ। ਸਵਰਨ ਕੌਰ ਓਕੇ ਤੇ ਤੁਹਾਡੇ ਕਿੰਨੇ ਬ੍ਰਦਰਸ ਤੇ ਸਿਸਟਰਸ ਨੇ? ਅਸੀਂ 6 ਬ੍ਰਦਰ ਸੀਗੇ। ਓਕੇ ਹਾਂਜੀ। ਤੇ ਉਹਨਾਂ ਦੇ ਨਾਮ ਕੀ? ਅੱਛਾ, ਪਹਿਲੇ ਦਾ ਨਾਮ ਤਾਰਾ ਸਿੰਘ, ਤਾਰਾ ਸਿੰਘ ਓਕੇ ਫਿਰ ਪਿਆਰਾ ਸਿੰਘ, ਪਿਆਰਾ ਸਿੰਘ ਹਾਂਜੀ। ਓਕੇ ਫਿਰ ਮਹਿੰਦਰ ਸਿੰਘ, ਮਹਿੰਦਰ ਸਿੰਘ ਤੇ ਜੀ ਮੇਰਾ ਨਾਮ, ਹਾਂਜੀ ਤੇ ਫਿਰ ਜਗਜੀਤ ਸਿੰਘ ਓਕੇ ਤੇ ਸੰਤੋਖ ਸਿੰਘ। ਓਕੇ ਤੇ ਕੋਈ ਸਿਸਟਰਸ? ਹਾਂ, ਸਿਸਟਰ 3 ਸੀਗੀਆਂ। ਵੱਡੀ ਦਾ ਨਾਮ ਕਰਨ ਕੌਰ, ਕਰਮ ਕੌਰ ਓਕੇ ਦੂਜੀ ਦਾ ਨਾਮ ਸੀ ਅਜੀਤ ਕੌਰ, ਅਜੀਤ ਕੌਰ ਤੀਜੀ ਦਾ ਨਾਮ ਸੀਗਾ ਅਵਤਾਰ ਕੌਰ। ਅਵਤਾਰ ਕੌਰ ਓਕੇ ਤੇ ਤੁਹਾਡਾ ਜਨਮ ਕਿੱਥੇ ਤੇ ਕਿਹੜੀ ਤਰੀਕ ਨੂੰ ਹੋਇਆ ਸੀ? ਮੇਰਾ ਜਨਮ ਹੋਇਆ ਸੀਗਾ, ਅਸਲ ਵਿੱਚ ਤਾਂ ਰੀਲੀ ਜਨਮ ਦਾ ਮੇਰਾ ਹੈਗਾ ਹੈ ਜਿੱਦਾਂ ਕਹਿੰਦਾ 1931 ਓਕੇ ਜੁਲਾਈ 1931। ਜੁਲਾਈ 19 ਓਕੇ ਪਰ 1931 ਪੇਪਰਾਂ ਦੇ ਵਿੱਚ ਹੈਗਾ ਆ, ਪੇਪਰਾਂ ਵਾਲਾ ਲਿਖਣਾ। ਹਾਂਜੀ ਅੱਛਾ, ਦੂਜਾ ਹੈਗਾ ਆ ਜੁਲਾਈ 24 ਓਕੇ ਜੁਲਾਈ 24 1931। 1931 ਓਕੇ ਤੇ ਤੁਹਾਡਾ ਪਿੰਡ ਕੀ ਸੀ? ਪਿੰਡ ਸਿਰਹਾਲਾ ਖੋੜ। ਓਕੇ ਉਹਦਾ ਸਪੈਲਿੰਗ ਕੀ ਆ? ਜੀ ਪਤਾ ਨਹੀਂ ਫਿਰ ਕੋਈ ਨਾ ਚੱਲ ਕੋਈ। ਓਕੇ ਤੇ ਤੁਸੀਂ ਉੱਥੇ ਕਿੰਨੇ ਕੁ ਸਾਲ ਰਹੇ ਸੀ? ਮੈਂ ਪਹਿਲਾਂ ਉੱਥੇ ਰਿਹਾ 18 ਸਾਲ ਓਕੇ ਹਾਂਜੀ ਪਿੰਡ। ਓਕੇ ਫਿਰ ਉਹਦੇ ਵਿੱਚ ਮੈਂ ਬਾਅਦ ਵਿੱਚ ਚਲੇ ਗਿਆ ਆਰਮੀ ਵਿੱਚ। ਓਕੇ ਹਾਂਜੀ। ਫਿਰ ਤੁਹਾਡਾ ਐਜੂਕੇਸ਼ਨ ਕੀ ਸੀ? ਹਾਂਜੀ। ਤੁਹਾਡਾ ਐਜੂਕੇਸ਼ਨ ਕੀ ਸੀ? ਤੁਸੀਂ 10ਵੀਂ ਤੱਕ ਹਾਂ, ਤੁਸੀਂ 10ਵੀਂ ਤੱਕ ਪੜ੍ਹੇ ਸੀ? ਨਹੀਂ, ਮੈਂ ਪੜ੍ਹਿਆ 4 ਹੀ ਪੜ੍ਹਿਆ ਸੀ। 4ਵੀਂ ਹਾਂ, 4 ਹੀ ਪੜ੍ਹਿਆ ਓਕੇ ਸੀਗਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਦੇ ਸੀ? ਅਸੀਂ ਆਪਣੇ ਡੈਡੀ ਦੇ ਨਾਲ ਖੇਤੀ ਕਰਾਉਂਦੇ ਸੀ। ਓਕੇ ਖੇਤੀ ਕਰਾਉਂਦੇ ਸੀਗੇ ਹਮ ਤੇ ਫਿਰ 18 ਸਾਲ ਜਦ ਮੇਰੇ ਹੋ ਗਏ ਫਿਰ ਮੈਂ ਆਰਮੀ ਚਲੇ ਗਿਆ। ਓਕੇ 8 ਸਾਲ ਮੈਂ ਆਰਮੀ ਚ ਰਿਹਾ। ਵਾਓ ਓਕੇ ਫਿਰ ਸਾਡੀ ਮਦਰ ਦੀ ਡੈਥ ਹੋ ਗਈ ਤਾਂ ਫਿਰ ਮੈਨੂੰ ਮੁੜ ਕੇ ਆਉਣਾ ਪਿਆ। ਫਿਰ ਮੈਂ 2 ਸਾਲ ਫਿਰ ਡੈਡੀ ਦੇ ਨਾਲ ਖੇਤੀ ਕਰਾਈ। ਓਕੇ ਫਿਰ ਮੇਰਾ ਇਧਰੋਂ ਪਰਮਿਟ ਚਲੇ ਗਈ। ਕੌਣ? ਪਰਮਿਟ ਓਕੇ ਹਾਂਜੀ ਇੱਥੋਂ ਚਲੇ ਕੈਨੇਡਾ ਤੋਂ ਪਰਮਿਟ ਚਲੇ ਗਈ। ਇਹ ਗਈ ਆ ਤੇ ਕਹਿੰਦਾ 1959 ਦੇ ਵਿੱਚ। ਓਕੇ ਹਾਂਜੀ ਫਿਰ ਮੈਂ ਆਪਣੇ 20 ਜਨਵਰੀ 1931 ਕੈਨੇਡਾ ਆ ਗਿਆ। 1931 ਹਾਂ 30 ਓਕੇ ਵਾਓ ਨਾ ਸੌਰੀ, ਇਹ ਤਾਂ ਮੇਰਾ ਜਨਮ ਦਿਨ ਮੈਂ ਵੀ ਇਦਾਂ ਸੋਚਦੀ ਸੀ 19 ਹਾਂਜੀ 51 1960 60 ਓਕੇ 1960। ਤੇ ਅੰਕਲ ਜੀ ਤੁਸੀਂ ਆਰਮੀ ਦੇ ਵਿੱਚ ਕੀ ਕਰਦੇ ਸੀ? ਅਸੀਂ ਮੇਰੇ ਵਿਸ਼ੇ ਸੋਲਜਰ ਹੀ ਸੀਗਾ ਜੀ। ਸੋਲਜਰ ਹਾਂਜੀ। ਓਕੇ ਤੁਸੀਂ ਕਦੇ ਕੋਈ ਲੜਾਈ ਦੇ ਵਿੱਚ ਵੀ ਗਏ ਸੀ? ਨਹੀਂ, ਲੜਾਈ ਵਿੱਚ ਤਾਂ ਨਹੀਂ ਗਏ ਪਰ ਉਦੋਂ ਫੀਲਡ ਵਿੱਚ ਗਏ ਆ ਕਸ਼ਮੀਰ ਦੇ ਵਿੱਚ। ਓਕੇ 2 ਸਾਲ ਉੱਥੇ ਫੀਲਡ ਵਿੱਚ ਰਹੇ ਆ। ਉਹ ਕਿਵੇਂ ਸੀ? ਹਾਂਜੀ, ਉਹ ਕਿਵੇਂ ਸੀ ਫੀਲਡ ਦੇ ਵਿੱਚ? ਔਖਾ ਤਾਂ ਬਹੁਤ ਸੀਗਾ। ਤਾਂ ਰਾਤ ਨੂੰ ਨਾ ਪਿਕਟਾਂ ਹੁੰਦੀਆਂ ਉੱਥੇ ਮੋਰੇ, ਫਿਰ ਰਾਤ ਨੂੰ ਉੱਥੇ ਡਿਊਟੀ ਦੇਣੀ ਪੈਂਦੀ ਆ ਹਾਂਜੀ ਤੇ ਮੋਰੇ ਦੂਸਰੇ ਪਾਸੇ ਦੁਸ਼ਮਣ ਦਾ ਹੁੰਦਾ ਆ ਤੇ ਉਹ ਦੇਖਭਾਲ ਕਰਨੀ ਵੀ ਕੋਈ ਇੱਧਰ ਆ ਤਾਂ ਨਹੀਂ ਰਿਹਾ। ਹਾਂਜੀ, ਕਾਫੀ ਔਖਾ ਸੀਗਾ। ਤੇ ਤੁਸੀਂ ਕੈਨੇਡਾ ਆਉਣ ਦੇ ਵਾਸਤੇ ਡਿਸੀਜਨ ਕਿਵੇਂ ਬਣਾਇਆ ਸੀ? ਸੀਜ਼ਨ ਤਾਂ ਮੈਂ ਨਹੀਂ ਬਣਾਇਆ ਓਕੇ ਤੇ ਮੇਰੇ ਬ੍ਰਦਰ ਤਾਂ ਮੇਰੀ ਸਿਸਟਰ ਇੱਧਰ ਸੀਗੇ ਹਾਂਜੀ ਤੇ ਉਦੋਂ ਜਦੋਂ ਇੰਡੀਆ ਇੰਡੀਪੈਂਡੈਂਟ ਹੋਈ ਆ ਨਾ ਉਦੋਂ ਨਹਿਰੂ ਇੱਥੇ ਆਇਆ ਸੀਗਾ। ਨਹਿਰੂ ਨਹਿਰੂ। ਓਕੇ ਹਾਂਜੀ ਤੇ ਉਦੋਂ ਇਹਨੇ ਜਿਹੜੀ ਇੱਥੇ ਦੀ ਗਵਰਨਮੈਂਟ ਬ੍ਰਿਟਿਸ਼ ਆਪਣੀ ਗਵਰਨਮੈਂਟ ਸੀ ਕੈਨੇਡੀਅਨ ਗਵਰਨਮੈਂਟ, ਉਹਨੇ ਇੱਕ ਕਿਸਮ ਦਾ ਉਹਨਾਂ ਨੂੰ ਗਿਫਟ ਦਿੱਤਾ ਸੀਗਾ। ਗਿਫਟ ਹੁੰਦਾ ਵੀ ਤੁਹਾਡਾ ਜਿਹੜਾ ਆ ਨਾ
150 50 ਪੀਪਲ ਹਮ ਸਾਲ ਦੇ ਵਿੱਚ ਆ ਸਕਦਾ ਆ Oh, okay. 150 ਓਕੇ ਸਾਲ ਦੇ ਵਿੱਚ। ਹਮ ਤੇ ਉਸ ਵਿੱਚ ਫਿਰ ਸਾਡੇ ਸਿਸਟਰ ਨੇ ਮੇਰੀ ਇੱਥੇ ਐਪਲੀਕੇਸ਼ਨ ਕੀਤੀ ਓਕੇ ਤੇ ਉਸ ਕੋਟੇ ਵਿੱਚ ਮੈਂ ਆਇਆ। ਓਕੇ ਤੇ ਤੁਸੀਂ ਵੈਂਕੂਵਰ ਨੂੰ ਆਏ ਸੀ? ਵੈਨਕੂਵਰ ਆਇਆ ਸੀ। ਵੈਂਕੂਵਰ ਤੇ 에ਅਰਪੋਰਟ ਤੇ ਤੁਹਾਨੂੰ ਕੌਣ ਚੱਕਣ ਆਏ ਸੀ? ਬਸ ਮੇਰੀ ਸਿਸਟਰ ਹੀ ਆਈ ਸੀ ਅੱਗੇ। ਓਕੇ ਤੇ ਫਿਰ ਜਦੋਂ ਤੁਸੀਂ ਕੈਨੇਡਾ ਨੂੰ ਪਹਿਲੀ ਵਾਰ ਆਏ ਸੀ ਤੁਸੀਂ ਕੈਨੇਡਾ ਦੇ ਬਾਰੇ ਕੀ ਸੋਚਦੇ ਸੀ? ਸੋਚਦੇ ਤੇ ਇਹੀ ਸੀ ਕਿ ਵੀ ਮੁਲਕ ਬਹੁਤ ਸੋਹਣਾ ਆ ਹਮ ਤੇ ਉੱਥੇ ਜਾ ਕੇ ਆਪਣਾ ਕੰਮ ਕਾਰ ਕਰਾਂਗੇ, ਪੈਸੇ ਬਣਾਵਾਂਗੇ। ਹਮ ਪਹਿਲਾਂ ਤਾਂ ਇਹੀ ਸੀ ਕੋਈ 5 ਸਾਲ ਕਰਨਾ ਆ, ਹਾਂਜੀ 5 ਸਾਲ ਕਰਕੇ ਪੈਸੇ ਬਣਾ ਕੇ ਇੰਡੀਆ ਨੂੰ ਮੁੜ ਜਾਣਾ ਆ। ਓਕੇ ਤੇ ਪਰ ਉਹਦੇ ਬਾਅਦ ਵਿੱਚ ਫਿਰ 3 ਸਾਲ ਬਾਅਦ ਇਹਨੇ ਲਾ ਕਰ ਦਿੱਤਾ ਹਮ ਤੇ ਤੁਸੀਂ ਪਹਿਲਾਂ ਆਪਣੇ ਟੱਬਰ ਮੰਗਾਵੋ। ਓਕੇ ਫਿਰ ਮੈਂ ਆਪਣੀ ਵਾਈਫ ਤੇ ਦੋ ਬੱਚੇ ਸੀਗੇ ਹਮ ਉਹਨਾਂ ਨੂੰ ਫਿਰ ਮੈਂ ਮੰਗਾਇਆ ਆਪਣੇ 62 ਦੇ ਵਿੱਚ Oh. 1962। ਓਕੇ ਤੁਹਾਡਾ ਵਿਆਹ ਇੰਡੀਆ ਦੇ ਵਿੱਚ ਹੋਇਆ ਹਾਂ ਸੀ? ਵਿਆਹ ਮੇਰਾ ਇੰਡੀਆ ਵਿੱਚ ਓਕੇ ਹੋਇਆ ਸੀਗਾ। ਹਾਂਜੀ ਤੇ ਤੁਹਾਡਾ ਵਾਈਫ ਦਾ ਨਾਮ ਕੀ ਸੀ? ਨਰਿੰਜਨ ਕੌਰ ਸੀਗਾ ਉਹਦਾ ਨਾਮ। ਨਿਰੰਜਨ ਕੌਰ ਓਕੇ ਤੇ ਉਹ ਕੀ ਕਰਦੀ ਸੀ? ਉਹ ਤਾਂ ਹੋਮ ਵਾਪਸ ਵਾਈਫ ਸੀਗੀ, ਘਰ ਦਾ ਓਕੇ ਹੀ ਕੰਮ ਕਰਦੀ ਸੀ। ਹਮ ਹਾਂਜੀ ਤੇ ਤੁਹਾਡੇ ਕੋਲ ਕਿੰਨੇ ਬੇਟੇ ਤੇ ਬੇਟੀਆਂ ਨੇ? ਅਤੇ ਮੇਰੇ ਇੱਕ ਬੇਟਾ, ਹਾਂਜੀ 4 ਬੇਟੀਆਂ। ਓਕੇ ਤੇ ਉਹਨਾਂ ਦੇ ਨਾਮ ਕੀ ਆ? ਅੱਛਾ ਮੇਰੇ ਕਾਕੇ ਦਾ ਨਾਮ ਹੈ ਪਰਮਜੀਤ ਸਿੰਘ ਪਰਮਜੀਤ ਸਿੰਘ ਓਕੇ ਤੇ ਬੇਟੀ ਦਾ ਨਾਮ ਹਰਮੀਤ ਕੌਰ, ਹਮ ਰਜਿੰਦਰ ਕੌਰ, ਓਕੇ ਸੁਰਿੰਦਰ ਕੌਰ ਓਕੇ ਤੇ ਦਲਜੀਤ ਕੌਰ। ਓਕੇ ਤੇ ਉਹ ਸਾਰੇ ਇੰਡੀਆ ਦੇ ਵਿੱਚ ਬੋਰਨ ਹੋਏ ਸੀ? ਨਹੀਂ, ਹਾਂਜੀ ਇੱਕ ਕਾਕਾ ਤੇ ਇੱਕ ਲੜਕੀ, ਓਕੇ ਤੇ 2 ਉਹਨਾਂ ਦਾ ਬੋਰਨ ਇੰਡੀਆ ਦਾ ਆ, ਓਕੇ ਜੇ 3 ਉਹਨਾਂ ਦਾ ਇੱਥੇ ਦਾ ਬੋਰਨ ਆ। ਓਕੇ ਸੋ ਤੁਹਾਡੇ ਪਹਿਲੇ 5 ਸਾਲ ਕੈਨੇਡਾ ਦੇ ਵਿੱਚ ਕਿਵੇਂ ਰਹੇ ਸੀ? ਉਸ ਟਾਈਮ ਕਾਫੀ ਸਲੋ ਡਾਊਨ ਸੀਗਾ। ਓਕੇ ਹਾਂ ਤੇ ਅਸੀਂ ਸਾਹ ਮਿਲ 'ਚ ਕੰਮ ਕਰਦੇ ਹੁੰਦੇ ਸੀਗੇ ਹਮ ਤੇ ਕੋਈ 4 ਮਹੀਨੇ ਕੰਮ ਕਰਨਾ ਗਰਮੀਆਂ ਨੂੰ ਤੇ ਸਿਆਲ ਨੂੰ ਲੇਆਫ ਹੋ ਜਾਂਦੇ ਸੀਗੇ ਕਿਉਂਕਿ ਓਕੇ ਸਲੋ ਹੋ ਜਾਂਦਾ ਸੀਗਾ। 4-5 ਮਹੀਨੇ ਤਕਰੀਬਨ ਵਿਹਲੇ ਰਹਿਣਾ, ਫਿਰ ਉਹਨੇ ਫਰਵਰੀ ਮਾਰਚ ਵਿੱਚ ਮੁੜ ਕੇ ਫੇਰ ਸੱਜਣਾ ਤਾਂ ਫਿਰ 5-6 ਮਹੀਨੇ ਫਿਰ 2 ਸਾਲ ਇੱਦਾਂ ਹੀ ਰਿਹਾ ਓਕੇ ਤੇ ਫਿਰ 2 ਸਾਲ ਦੇ ਬਾਅਦ ਫਿਰ ਪੱਕੀ ਸਟੱਡੀ ਹੋ ਗਏ। ਓਕੇ ਵੀਡੀਓ ਜਾਂਦੇ ਸੀ ਕੰਮ ਤੇ। ਓਕੇ ਪਰ 3 ਸਾਲ ਉੱਥੇ ਕੀਤਾ ਤਾਂ ਫਿਰ ਸਾਡੀ ਮਿਲ ਜਿਹੜੀ ਸੀਗੀ ਉਹ ਜਲ ਗਈ। ਤੇ ਇਹ ਮਿਲ ਕਿੱਥੇ ਸੀ? ਇਹ ਨਿਊ ਵੈਸਟਮਿੰਸਟਰ ਨਿਊ ਵੈਸਟਮਿੰਸਟਰ ਓਕੇ ਔਰ ਇਹਦਾ ਨਾਮ ਰੇਨੀਅਰ ਸੀਗਾ ਮਤਲਬ ਉਹ ਨਾਮ ਕੀ ਸੀ? ਰੇਨੀਅਰ ਵੇਨੀਆ ਓਕੇ ਨਿਊ ਵੈਸਟਮਿੰਸਟਰ ਸੀਗਾ। ਓਕੇ ਹਾਂਜੀ ਤੇ ਫਿਰ ਉਹਨਾਂ ਦਾ ਜਦੋਂ ਜਾ ਕੇ ਫਿਰ ਉਹਨਾਂ ਮਿਲਣਾ ਵੀ ਥੋੜ੍ਹਾ ਕਰਦੇ ਰਹੇ ਤੇ ਫਿਰ ਮੈਂ 10 ਸਾਲਾਂ ਬਾਅਦ ਇੰਡੀਆ ਨੂੰ ਗਿਆ। ਓਕੇ ਹਾਂਜੀ ਮੈਂ ਇਕੱਲਾ ਹੀ ਸੀਗਾ ਜਦੋਂ ਗਿਆ ਤਾਂ ਬੱਚੇ ਤਾਂ ਇੱਥੇ ਸੀਗੇ। ਓਕੇ ਤਾਂ 4 ਮਹੀਨੇ ਲਈ ਆਪਣੇ ਡੈਡੀ ਨੂੰ ਵਿਜ਼ਿਟ ਕਰਨ ਵਾਸਤੇ ਗਿਆ ਸੀ ਓਕੇ ਤੇ 4 ਮਹੀਨੇ ਫਿਰ ਉੱਥੇ ਰਹਿ ਕੇ ਡੈਡੀ ਨਾਲ ਵਿਜ਼ਿਟ ਕਰਕੇ ਤਾਂ ਫਿਰ ਮੈਂ ਮੁੜ ਕੇ ਆ ਗਿਆ ਸੀਗਾ। ਓਕੇ ਹਾਂਜੀ ਤੁਹਾਡਾ ਡੈਡੀ ਇੰਡੀਆ ਦੇ ਵਿੱਚ ਰਿਹਾ ਸੀ? ਉਹ ਸਾਡਾ ਡੈਡੀ ਪਹਿਲਾਂ ਆਇਆ ਸੀਗਾ ਅਮਰੀਕਾ ਦੇ ਵਿੱਚ ਓਕੇ 1910 ਵਿੱਚ, ਕਿਹੜੇ ਸਾਲ? 1910 ਵਿੱਚ। ਓਕੇ ਓ ਵਾਓ ਸੋ अर्ਲੀ Yeah. ਓਕੇ ਉਹ ਫਿਰ 10 ਸਾਲ ਰਹਿ ਕੇ ਨਾ ਕੈਨੇਡਾ ਨੂੰ ਮੁੜ ਗਏ ਸੀਗੇ। Okay. ਨਾ ਸੌਰੀ ਇੰਡੀਆ ਨੂੰ ਮੁੜ ਗਏ ਹਾਂਜੀ ਸੀਗੇ। ਹਾਂਜੀ ਉਹ ਅਮਰੀਕਾ ਨੂੰ ਕਿਉਂ ਆਏ ਸੀ? ਉਹੀ ਕੰਮ ਕਰਨ ਵਾਸਤੇ। ਓਕੇ ਉਹ ਮਿਲ ਦੇ ਵਿੱਚ ਕੰਮ ਕਰਦੇ ਸੀ? ਉਹਨੇ ਇੱਥੇ ਫਾਰਮ ਵਿੱਚ ਕੰਮ ਕੀਤਾ ਆਪਣਾ। Okay. ਉਹਨੇ ਆਪਣਾ ਫਾਰਮ ਇੱਥੇ ਬਣਾ ਲਿਆ ਸੀਗਾ। ਓਕੇ ਅਮਰੀਕਾ ਦੇ ਹਾਂ ਵਾਓ ਫਿਰ ਉਹਨੇ 10 ਸਾਲ ਇੱਥੇ ਫਾਰਮ ਕੀਤੀ, ਹਾਂਜੀ ਫਿਰ 10 ਸਾਲਾਂ ਬਾਅਦ ਚਲੇ ਗਏ ਸੀਗੇ। ਓਕੇ ਤੇ ਉਹਦਾ ਨਾਮ ਕੀ ਸੀ? ਬਸੰਤ ਸਿੰਘ। ਓਕੇ ਰਾਈਟ ਓਕੇ ਤੇ ਫਿਰ ਤੁਸੀਂ ਕੈਨੇਡਾ ਦੇ ਵਿੱਚ ਐਜੂਕੇਸ਼ਨ ਲਈ ਸੀ? ਥੋੜੀ ਹਾਂਜੀ ਲਈ ਸੀਗੀ ਜਿਵੇਂ ਜਿੱਦਾਂ ਹੁੰਦੇ ਜਿੱਥੇ ਲੈਂਗੁਏਜ ਸਿੱਖਣੀ। ਓਕੇ ਰਾਈਟ ਕਿਸੇ ਦਾ ਹੁੰਦਾ ਨਹੀਂ। ਤੇ ਫਿਰ 100 ਮਿਲ ਤੋਂ ਬਾਅਦ ਤੁਸੀਂ ਕੀ ਕਰਦੇ ਸੀ? ਮੈਂ ਫਿਰ 1974 ਦੇ ਵਿੱਚ ਸਾਹ ਮਿਲ ਦਾ ਕੰਮ ਛੱਡ ਦਿੱਤਾ ਓਕੇ ਤੇ
ਤੇ ਫਿਰ ਮੈਂ ਆਪਣਾ ਕੰਮ ਸ਼ੁਰੂ ਕਰ ਲਿਆ। ਓਕੇ ਪਹਿਲਾਂ ਤਾਂ ਮੈਂ ਮੋਟਰ ਲਈ ਓਕੇ ਹਾਂਜੀ ਮੋਟਰ 4 ਸਾਲ 5 ਸਾਲ ਰਨ ਕੀਤੀ। ਓਕੇ ਵਿਚ ਸਿਟੀ ਇਹ ਆਪਣੇ ਸਰੀ ਦੇ ਵਿੱਚ ਓਕੇ ਸਰੀ ਦੇ ਸੀ ਉਹਦਾ ਨਾਮ ਕੀ ਸੀ ਮੋਟਲ ਦਾ ਨਾਮ ਖਾਸ ਸੌਰੀ Oh, it's okay. It's okay if you don't remember. ਤੇ ਉਹ ਫਿਰ ਮੈਂ ਵੇਚ ਕੇ Hmm. ਫਿਰ ਕੰਸਟਰਕਸ਼ਨ ਸ਼ੁਰੂ ਕਰ ਲਈ। Oh, ਕੰਸਟਰਕਸ਼ਨ ਘਰ ਬਣਾਉਣੇ okay. ਹਾਂਜੀ ਘਰ ਬਣਾਉਣੇ ਫਿਰ 2 ਸਾਲ ਮੈਂ ਘਰ ਬਣਾਏ Okay. ਇੱਥੇ lower mainland ਦੇ ਵਿੱਚ ਇਨ ਕੈਨੇਡਾ ਦੇ in ਵਿੱਚ। Canada. Oh, all over Canada? ਹਾਂਜੀ Oh, wow. Okay. ਇਹ ਮੇਰੀ ਲੈਬ ਜਿਹੜੀ ਪਹਿਲੀ ਹੈ ਨਾ ਇਹ ਹਾਂਜੀ ਸਾਰੇ ਕੈਨੇਡਾ ਦੀ ਜਿੰਨੀ ਮੈਂ ਦੱਸੀ ਆ Hmm. ਇਹ ਸਾਰੇ ਕੈਨੇਡਾ ਦੀ ਆ। Okay. ਤੇ ਫਿਰ ਮੈਂ ਇੱਥੇ ਆਇਆ 1977 ਵਿੱਚ। 1977. Okay. ਹਾਂ, ਉਦੋਂ ਲਾ ਹੁੰਦਾ ਸੀਗਾ ਵੀ ਤੁਸੀਂ ਜੇ $40,000 ਇੱਥੇ ਸਪੈਂਡ ਕਰੋ ਤਾਂ ਤੁਹਾਨੂੰ ਐਮੀਗ੍ਰੇਸ਼ਨ ਮਿਲ ਜਾਂਦੀ ਆ। Oh, ਜਿਵੇਂ citizenship ਜਾਂ okay. ਐਮੀਗ੍ਰੇਟ Okay, immigration. ਉਹਦੇ ਬਾਅਦ ਵਿੱਚ ਫਿਰ 5 ਸਾਲਾਂ ਬਾਅਦ ਫਿਰ ਤੁਸੀਂ ਸਿਟੀਜ਼ਨ ਹੋ ਸਕਦੇ ਸੀਗੇ। Okay. 5 ਸਾਲ ਦੇ ਬਾਅਦ Hmm. ਪਹਿਲਾਂ ਐਮੀਗ੍ਰੇਟ ਦਿੰਦੇ ਸੀਗੇ। Okay. ਉਹਦਾ ਕਿਤੇ ਫਿਰ ਉਹਦੇ ਬਾਅਦ ਵਿੱਚ ਛੇਤੀ ਲਾਕ ਚੇਂਜ ਹੋ ਗਿਆ ਹਾਂਜੀ ਤੇ ਮੇਰਾ ਜਿਹੜਾ ਕੇਸ ਵਿੱਚ ਹੀ ਰਹਿ ਗਿਆ। Okay. ਮੈਨੂੰ ਫਿਰ ਉਹ ਮਿਲੀ ਨਹੀਂ ਐਮੀਗ੍ਰੇਟ ਨਾ ਮਿਲੀ Hmm. ਤੇ ਪਰ ਮੈਂ ਆਪਣਾ ਫਾਰਮ ਸੀਗਾ ਹਾਂਜੀ ਮੇਰੇ ਕੋਲ ਪੇਪਰ ਸੀਗੇ ਸਾਰੇ ਤੇ ਮੈਂ ਉੱਥੇ ਕੰਮ ਕਰਦਾ ਰਿਹਾ Hmm. Farm ਦੇ ਵਿੱਚ ਫਾਰਮ ਦੇ ਵਿੱਚ Okay. In which city? ਜੁਬਾ ਸਿਟੀ You okay. I see. ਜੁਬਾ ਸਿਟੀ ਮੈਂ ਕੀਤਾ ਕੋਈ 20 ਸਾਲ Wow. 20 ਸਾਲ Okay. ਫਾਰਮਿੰਗ ਕੀਤੀ ਹੈ Hmm. ਤੇ ਫਿਰ ਉਹਦੇ ਬਾਅਦ ਵਿੱਚ 65 ਵਿੱਚ ਮੈਂ ਰਿਟਾਇਰ ਸੀ ਕੰਮ ਛੱਡਦਾ Okay. ਹਾਂਜੀ ਤੇ ਫਿਰ ਬੱਚੇ ਇੱਥੇ ਸਾਰੇ ਸੀਗੇ Hmm. ਤਾਂ ਮੈਂ ਵੀ ਫਿਰ ਇੱਥੇ ਆ ਗਿਆ Okay. ਤਾਂ ਉਹਦੇ ਬਾਅਦ ਬਸ ਫਿਰ ਇੱਥੇ ਹੀ ਰਹੇ ਆ। Hmm. So many years. ਹਾਂਜੀ Wow. ਤੇ ਤੁਹਾਨੂੰ ਕਦੇ ਕੋਈ ਜਿਵੇਂ discrimination ਜਾਂ racism ਇਦਾਂ ਕੁਝ ਹੋਇਆ ਸੀ ਜਦੋਂ ਤੁਸੀਂ ਕੰਮ ਕਰਦੇ ਸੀ ਜਾਂ ਜਦੋਂ ਤੁਸੀਂ ਕੈਨੇਡਾ ਨੂੰ ਆਏ ਸੀ? ਕਿਉਂਕਿ ਖਾਸ ਕਰਕੇ ਪੱਗ ਦਾੜੀ ਵਾਲਿਆਂ ਨਾਲ ਡਿਸਕ੍ਰਿਮੀਨੇਸ਼ਨ ਤਾਂ ਜ਼ਿਆਦਾ ਕਰਦੇ ਸੀਗੇ। ਜਿਵੇਂ ਕਿਵੇਂ ਕਰਦੇ ਸੀ? ਜਾਣੀ ਅਗਲੇ ਚੈਲੰਜ ਕਰਨਾ ਹੇਟ ਕਰਨਾ ਮੇਰੇ ਮਤਲਬ ਵੀ ਥੁੱਕ ਦੇਣਾ ਹਾਂ ਵੀ ਗਾਲਾਂ ਵੀ ਕੱਢ ਦਿੰਦੇ ਸੀਗੇ। ਹਾਂ ਤੇ ਇੱਦਾਂ ਕੋਈ ਨੇ ਮੇਰੇ ਤੇ ਕਦੇ ਅਟੈਕ ਨਹੀਂ ਕੀਤਾ। ਓਕੇ ਹਾਂ ਤੇ ਬਾਕੀ ਠੀਕ ਹੁੰਦਾ ਰਿਹਾ। ਤੇ ਉਸ ਵੇਲੇ ਤੁਸੀਂ ਪੱਗ ਵੀ ਬੰਨਦੇ ਸੀ? ਹਾਂ ਪੱਗ ਵੀ ਓਕੇ ਮੈਂ ਪੱਗ ਨਹੀਂ ਮੈਂ ਨਹੀਂ ਬਾਲ ਕਟਾਏ ਜਾਂਦਾ ਆ। ਓਕੇ ਦੈਟਸ ਸੋ ਗੁੱਡ ਵਾਓ। ਮੈਂ ਨਹੀਂ ਬਾਲ ਕਟਾਏ। ਤੇ ਲੋਕ ਕੁਝ ਕਹਿੰਦੇ ਸੀ ਪੱਗ ਦੇ ਬਾਰੇ? ਅੱਜ ਜਿਹੜੇ ਗੋਰੇ ਸੀਗੇ ਉਹ ਦੇਖ ਕੇ ਥੋੜੀ ਨਫ਼ਰਤ ਕਰਦੇ ਸੀਗੇ ਤੇ ਉਹ ਮੌਕੇ ਠੀਕ ਸੀਗਾ। ਓਕੇ ਵਾਓ ਓਕੇ ਤੁਸੀਂ ਇੰਡੀਆ ਨੂੰ ਕਦੇ ਵਾਪਸ ਵੀ ਗਏ ਹੋ? ਹਾਂ ਕਈ ਵਾਰੀ ਗਏ ਆ। ਓਕੇ ਆਹੋ ਪਹਿਲੇ ਤਾਂ ਗਿਆ ਆ ਆਪਣੇ 1970 ਦੇ ਵਿੱਚ ਉਹ ਪਹਿਲੀ ਵਾਰ ਸੀ? ਪਹਿਲੀ ਵਾਰ ਸੀਗਾ ਫਿਰ ਗਏ 76 ਵਿੱਚ ਓਕੇ ਫਿਰ ਗਏ 95 ਦੇ ਵਿੱਚ ਵਾਓ ਓਕੇ ਫਿਰ ਉਹਦੇ ਬਾਅਦ ਐਵਰੀ ਜੇ ਜਾਂਦੇ ਰਹੇ। ਓਕੇ ਦੈਟਸ ਅ ਲੋਟ ਤੇ ਫਿਰ ਇੰਡੀਆ ਦੇ ਵਿੱਚ ਕੀ ਕੁਝ ਬਦਲ ਗਿਆ? ਇੰਡੀਆ ਦਾ ਪਹਿਲਾਂ ਜਦੋਂ ਗਏ ਉਦੋਂ ਤੋਂ ਖਾਸ ਨਹੀਂ ਸੀ ਬਦਲਿਆ 70 ਦੇ ਵਿੱਚ ਓਕੇ ਤੇ 76 ਵਿੱਚ ਵੀ ਥੋੜਾ ਬਹੁਤਾ ਨਹੀਂ ਸੀ ਜਦੋਂ 95 ਤੇ ਗਏ ਆ ਫਿਰ ਕਾਫੀ ਬਦਲ ਗਿਆ ਸੀਗਾ। ਓਕੇ ਜਿਵੇਂ ਕਿਵੇਂ ਬਦਲ ਗਿਆ ਸੀ? ਬਦਲ ਜਿੱਦਾਂ ਸੀ ਫਾਰਮਿੰਗ ਕਹਿ ਲਓ ਪਹਿਲਾਂ ਜਿਹੜੀ ਫਾਰਮਿੰਗ ਸੀ ਬਲਦਾਂ ਨਾਲ ਕਰਦੇ ਸੀਗੇ ਖੇਤੀਬਾੜੀ ਤੇ ਹੁਣ ਫਿਰ ਟਰੈਕਟਰ ਆ ਗਏ ਸੀਗੇ। ਹਾਂਜੀ ਤੇ ਰੋਡਾਂ ਕਾਫੀ ਬਣ ਗਈਆਂ ਸੀਗੀਆਂ ਅੱਗੇ ਨਾਲ। ਹਾਂ ਤੇ ਸਕੂਲ ਕਾਫੀ ਹੋ ਗਏ ਸੀਗੇ ਤੇ ਕਾਫੀ ਚੇਂਜ ਆ ਗਈ ਸੀਗੀ। ਉਦੋਂ ਵੀ ਸ਼ੁਰੂ ਹੋਈ ਸੀ ਚੇਂਜ 90 ਦੇ ਵਿੱਚ। ਓਕੇ 1990 ਵਿੱਚ ਨਾ ਹਾਂਜੀ ਉਦੋਂ ਚੇਂਜ ਹੋਣੀ ਸ਼ੁਰੂ ਹੋਈ। ਓਕੇ ਇਹ ਕਹਾਣੀ ਗੱਲ ਚੇਂਜ ਕਾਫੀ ਆ ਗਈ। ਤੇ ਹੁਣ ਤੁਹਾਡੇ ਕੋਲ ਕੋਈ ਫੈਮਿਲੀ ਹੈਗੇ ਇੰਡੀਆ ਦੇ ਵਿੱਚ? ਇੰਡੀਆ 'ਚ ਹੁਣ ਹੈ ਨਹੀਂ ਓਕੇ ਸਾਰੇ ਕੈਨੇਡਾ ਨੇ? ਸਾਰੇ ਕੈਨੇਡਾ 'ਚ ਓਕੇ ਤੇ ਉਹ ਸਾਰੇ ਇੱਥੇ ਰਹਿੰਦੇ ਨੇ ਲੋਅਰ ਮੇਨਲੈਂਡ?
ਕੁਝ ਕੈਨੇਡਾ ਹੈ, ਕੁਝ ਇੱਥੇ ਹੈ। ਕਿੱਥੇ? ਕੈਨੇਡਾ। ਓਕੇ ਓਕੇ। ਉਹ ਇੱਥੇ ਕੀ ਕੁਛ ਬਦਲ ਗਿਆ ਕੈਨੇਡਾ 'ਚ? ਕੈਨੇਡਾ 'ਚ ਵੀ ਕਾਫੀ ਬਦਲ ਗਿਆ, ਮੌਸਮ ਬਦਲ ਗਿਆ। ਓਕੇ। ਮੌਸਮ ਤਾਂ ਜਦੋਂ ਅਸੀਂ ਆਏ ਨਾ ਤੇ ਉਦੋਂ ਇੰਨੀ ਸਨੋ ਪੈਂਦੀ ਹੁੰਦੀ ਸੀ। ਓਕੇ ਰੀਅਲੀ? ਰਾਤ ਨੂੰ ਸੌਣਾ, ਜਦੋਂ ਸਵੇਰ ਨੂੰ ਉੱਠਣਾ ਨਾ, ਹਾਂਜੀ। ਕੰਮ ਤੇ ਜਾਣਾ ਤੇ ਮੋਹਰੇ ਦਰਵਾਜ਼ੇ ਦੇ ਇਹਨਾਂ ਦੀ ਸਨੋ ਪਈ ਹੁੰਦੀ ਸੀ। ਵਾਓ ਓਕੇ। ਉਹ ਪਹਿਲਾਂ ਸ਼ਵਲਾ ਨਾਲ ਹਟਾਉਣੀ, ਰਾਹ ਬਣਾਉਣਾ, ਵਾਓ ਤਾਂ ਫਿਰ ਘਰ ਕੰਮ ਤੇ ਜਾਣਾ। ਓਕੇ। ਤੇ ਕਾਫੀ ਦੇਰ ਉਹ ਸਨੋ ਬਹੁਤ ਪੈਂਦੀ ਹੁੰਦੀ ਸੀ ਤੇ ਗਰਮੀਆਂ ਨੂੰ ਮੀਂਹ ਬਹੁਤ ਪੈਂਦੇ ਹੁੰਦੇ ਸੀ। ਤੇ ਹੁਣ ਤਾਂ ਮੀਂਹ ਵੀ ਚੇਂਜ ਆ ਗਈ ਆ। ਹਾਂਜੀ। ਸਨੋ ਦਾ ਬਹੁਤ ਫਰਕ ਪੈ ਗਿਆ। ਕਲਾਈਮੇਟ ਦਾ ਕਾਫੀ ਫਰਕ ਪਿਆ। ਤੇ ਦੂਸਰੀ ਗੱਲ ਤੇ ਉਦੋਂ ਜਿਹੜੇ ਖਾਸ ਕਰਕੇ ਜਿਹੜੇ ਸਾਡੇ ਲੋਕ ਸੀਗੇ, ਉਦੋਂ ਬਹੁਤਾ ਲੋਕਾਂ ਦਾ ਰੁਝਾਨ ਹੁੰਦਾ ਸੀਗਾ ਸਾਹ ਮਿਲਾਂ ਵਿੱਚ ਕਰਨਾ। ਓਕੇ ਸਾਹ ਹਾਂਜੀ। ਮਿਲਾਂ 'ਚ ਜ਼ਿਆਦਾ ਪੈਸੇ ਹੁੰਦੇ ਸੀਗੇ ਤੇ ਇਹ ਜਾ ਕਿੰਨੇ ਕੇ ਪੈਸੇ ਮਿਲਦੇ ਸੀ? ਸਟਾਰਟਿੰਗ ਸੀਗੀ ਉਦੋਂ ਜਦ ਮੈਂ ਲੱਗਾ ਉਦੋਂ $80 ਓਕੇ ਪਰ ਆਵਰ। ਪਰ ਆਵਰ ਓਕੇ ਤਾਂ ਫਿਰ ਇਨਕਰੇਜ ਹੁੰਦੀ ਗਈ। ਓਕੇ। ਉਦੋਂ ਸਟਾਰਟਿੰਗ $80 ਸੀਗਾ ਤੇ ਫਾਰਮਰਾਂ ਦੇ ਵਿੱਚ ਸੀਗੇ 95 ਸੈਂਟ ਓਕੇ ਵਾਓ। ਸੀਗਾ। ਤੇ ਉਦੋਂ ਬਹੁਤਾ ਕੰਮ ਹੈ ਨਹੀਂ ਹੁੰਦਾ ਸੀਗਾ ਤੇ ਮਿੱਲਾਂ ਵੀ ਥੋੜ੍ਹੀਆਂ ਸੀਗੀਆਂ। ਫਿਰ ਉਹਦੇ ਬਾਅਦ ਜਦੋਂ ਲੋਕ ਆਏ ਗਏ, ਸੈਟਲ ਹੁੰਦੇ ਗਏ, ਫਿਰ ਲੋਕ ਕਈ ਆਪਣੀਆਂ ਬਿਜ਼ਨਸਾਂ 'ਚ ਲਾਉਣ ਲੱਗ ਪਏ, ਓਕੇ ਫਾਰਮ ਲੈਣ ਲੱਗ ਪਏ। ਫਾਰਮ ਤਾਂ ਪਹਿਲਾਂ ਵੀ ਲੈਂਦੇ ਸੀ, ਜਿਹੜੇ ਪੁਰਾਣੇ ਬਜ਼ੁਰਗ ਆਏ ਸੀ ਨਾ, ਉਹ ਵੀ ਫਾਰਮ ਲੈਂਦੇ ਸੀਗੇ ਤੇ ਉਹਨਾਂ ਨੇ ਮਿੱਲਾਂ ਵੀ ਬਣਾਈਆਂ ਆਪਣੀਆਂ। ਇੱਕ ਮੈਂ ਉਹ ਮਿਲ ਸੀਗੀ ਵੈਨਕੂਵਰ ਆਈਲੈਂਡ ਵਿੱਚ, ਇੱਕ ਸੌਣ ਦੀ ਇੱਥੇ ਮਿਲ ਸੀ ਵੈਨਕੂਵਰ। ਓਕੇ ਮਤਲਬ ਜਾਣੀ ਤੇ ਟਰੱਕਾਂ ਵਿੱਚ ਚਲੇ ਗਏ, ਟਰੱਕਿੰਗ ਕਾਫੀ ਕਰਨ ਲੱਗ ਪਏ। ਯਾ ਫॉर श्योर। ਫਿਰ 70 ਦੇ ਬਾਅਦ ਵਿੱਚ ਫਿਰ ਨਾ ਪੀਪਲ ਬਹੁਤ ਆਇਆ ਯਾ ਇੰਡੀਆ ਤੋਂ। ਇੰਡੀਆ ਤੋਂ। ਜਦੋਂ 70 ਤੱਕ ਹੈ ਨਾ, ਤਾਂ ਇਹ ਕਹਿ ਲਾ ਵੀ ਸਾਡੀ ਜਿਹੜੀ ਇੰਡੀਅਨ ਗਰੋਸਰੀ ਸੀ ਨਾ, ਕੋਈ ਸਟੋਰ ਨਾ ਸੀ। ਬਿਲਕੁਲ ਓਕੇ। ਸਟੋਰ ਕੋਈ ਨਾ ਸੀ। ਫਿਰ ਤੁਸੀਂ ਕੀ ਕਰਦੇ ਸੀ? ਅਸੀਂ ਇੱਕ ਸਟੋਰ ਸੀ ਵੈਨਕੂਵਰ ਮੇਨ ਸਟਰੀਟ ਤੇ, ਇਟਾਲੀਅਨ ਦੀ। ਓ ਫੇਮਸ ਫੂਡਸ? ਹੈ ਫੇਮਸ ਫੂਡਸ? ਨਹੀਂ, ਇਟਾਲੀਅਨ ਜਿਹੜੇ ਹੁੰਦੇ ਆ। ਓਕੇ ਉਹਦਾ ਨਾਮ ਕੀ ਸੀ? ਉਹ ਬਣਾ ਤਾਂ ਚੇਤਾ ਭੁੱਲ ਗਿਆ। ਓਕੇ ਇਟਾਲੀਅਨ ਦੀ ਸਟੋਰ ਸੀਗੀ, ਉਹ ਸਾਡੀਆਂ ਸਾਰੀਆਂ ਚੀਜ਼ਾਂ ਰੱਖਦੇ ਸੀਗੇ, ਵਾਓ ਓਕੇ। ਦਾਲਾਂ ਵਗੈਰਾ, ਆਟਾ, ਜੋ ਵੀ ਹੈਗਾ ਉੱਥੋਂ ਜਾ ਕੇ ਲਿਆਉਂਦੇ ਹੁੰਦੇ ਸੀਗੇ। ਵਾਓ ਅੱਜ ਮੈਂ ਆਪ ਵੀ ਲਿਆਇਆ ਉੱਥੋਂ ਜਾ ਕੇ। ਓਕੇ। ਤੇ ਇੱਥੇ ਕਿਤੇ ਕੋਈ ਆਪਣੀ ਸਟੋਰ ਨਹੀਂ ਸੀ ਹੈਗੀ। ਤੇ ਉਸ ਵੇਲੇ ਤੁਸੀਂ ਕਿੱਥੇ ਰਹਿੰਦੇ ਸੀ? ਉਸ ਵੇਲੇ ਮੈਂ ਰਹਿੰਦਾ ਸੀਗਾ ਆਪਣੇ ਨਿਊ ਵੈਸਟਮਿੰਸਟਰ। ਓ ਫਿਰ ਤੁਸੀਂ ਡਰਾਈਵ ਕਰਕੇ ਜਾਂਦੇ ਸੀ ਜਾਂ ਬੱਸ ਦੇ ਉੱਪਰ ਜਾਂਦੇ ਸੀ? ਪੋਤੇ ਤਾਂ ਆਮ ਬੱਸ 'ਚ ਹੀ ਜਾਂਦੇ ਸੀਗੇ। ਓਕੇ ਹਾਂ ਬੱਸ 'ਚ ਹੀ ਜਾਂਦੇ ਸੀਗੇ। ਤੇ ਮੇਰੇ ਖਿਆਲ ਮੈਂ ਕਾਰ ਲਈ ਮੇਰੇ ਖਿਆਲ 1965 ਦੇ ਵਿੱਚ। ਓਕੇ ਜਿਹੜਾ ਪਹਿਲਾਂ ਸੀਗਾ ਉਹ ਇੱਥੇ ਬੱਸਾਂ ਵਿੱਚ ਹੀ ਜਾਂਦੇ ਹੁੰਦੇ ਸੀਗੇ। ਓਕੇ ਉਹਨਾਂ ਦਾ ਇਹ ਹਿਸਾਬ ਸੀਗਾ। ਓਕੇ। ਤੇ ਫਿਰ ਆਪਣੇ ਲੋਕ ਜਦੋਂ ਇੱਥੇ ਆਏ ਸੀ ਫਿਰ ਕੀ ਕੁਛ ਬਦਲ ਗਿਆ ਸੀ? ਜਿਵੇਂ ਦੇਖੋ ਜਿੱਦਾਂ ਹੁਣ ਫਿਰ ਤਾਂ ਬਹੁਤ ਕੁਛ ਬਦਲ ਗਿਆ। ਜਿੱਦਾਂ ਹੁਣ ਲੈ ਲਓ ਵੈਨਕੂਵਰ ਮੇਨ ਸਟਰੀਟ ਆ, ਸਾਰਾ ਬਾਜ਼ਾਰ ਜਿਹੜਾ ਇਹ ਸਾਰਾ 70 ਦੇ ਬਾਅਦ ਹੀ ਬਣਿਆ। ਜਿੰਨਾ ਸਰੀ ਦੇ ਵਿੱਚ ਆਇਆ ਇਹ ਵੀ ਸਾਰਾ ਬਾਅਦ ਵਿੱਚ ਹੀ ਆਇਆ। ਜਿੰਨੀ ਇਹ ਬਿਜ਼ਨਸ ਸੀ ਨਹੀਂ ਇੱਦਾਂ ਦੀ, ਤੇ ਇਹ ਬਹੁਤ ਇਹਨਾਂ ਦੀ ਹੁਣ ਤਾਂ ਆਪਣੇ ਲੋਕਾਂ ਦੇ ਟਰੱਕ, ਗੈਸ ਸਟੇਸ਼ਨ ਕਾਫੀ ਹੋ ਗਏ। ਉਹ ਲੋਕ ਹੁਣ ਇੱਧਰ ਨੂੰ ਜ਼ਿਆਦਾ ਚੱਲ ਪਏ ਉਹ ਆਪਣੇ ਬਿਜ਼ਨਸ ਪਾਸੇ। ਬਿਜ਼ਨਸ ਵਿੱਚ ਆਪਣੇ ਲੋਕ ਬਹੁਤ ਪੈ ਗਏ ਆ ਤੇ ਇਹਦੇ ਵਿੱਚ ਕਾਫੀ ਕਾਮਯਾਬ ਹੈਗੇ ਆ। ਫਾਰਮਾਂ ਦੇ ਵਿੱਚ ਆ। ਤੇ ਜਦੋਂ ਅਸੀਂ ਆਹ ਫਾਰਮ ਲਿਆ ਸੀਗਾ ਆਪਣੇ, ਕਿਹੜੇ ਸਾਲ ਦੇ ਵਿੱਚ ਲਿਆ ਸੀ? ਇਹ ਲਿਆ ਸੀਗਾ 1900 ਜਿਵੇਂ ਕਾਫੀ ਟਾਈਮ ਹੋ ਗਿਆ ਹੈ ਨਾ। 1900 ਆਹੋ ਇਹ ਫਾਰਮ ਲਿਆ ਸੀ 1989। ਓਕੇ 89 ਚ ਲਿਆ ਸੀਗਾ। ਤਾਂ ਫਿਰ ਆਪਣਾ ਮੇਰਾ ਲੜਕਾ ਉਦੋਂ ਯੂਨੀਵਰਸਿਟੀ ਪੜ੍ਹਦਾ ਸੀਗਾ ਤੇ ਫਿਰ
ਇਹਦਾ ਇੰਟਰਸਟ ਜ਼ਿਆਦਾ ਸੀਗਾ ਇੱਧਰ ਨੂੰ ਕਰਨ ਦਾ, Farm? ਐਗਰੀਕਲਚਰ ਕਰਨ। Okay. ਤੇ ਫਿਰ ਜਦੋਂ ਉੱਥੋਂ ਕਰਕੇ ਪਹਿਲਾਂ 2 ਸਾਲ ਸਰਵਿਸ ਕੀਤੀ Okay. ਤੇ ਫਿਰ ਉਹ ਫਾਰਮ ਵਿੱਚ ਪੈ ਗਿਆ। Okay. ਤਾਂ ਫਿਰ ਉਹ ਇੱਥੇ ਉਹ ਕਰਦਾ ਸੀ ਤਾਂ ਆਪਣੇ ਕੈਨੇਡਾ ਉਹ ਕਰਦਾ ਹੁੰਦਾ ਸੀ, ਇੱਥੇ ਮੈਂ ਕਰਦਾ ਹੁੰਦਾ ਸੀ। Wow. ਇੱਦਾਂ ਸੀ ਸਾਡੀ ਲਾਈਫ। ਤੇ ਜਦੋਂ ਤੁਹਾਡੇ ਕੋਲ ਕੋਈ ਜਿਵੇਂ ਛੁੱਟੀਆਂ ਸੀ, ਤੁਸੀਂ ਕਿੱਥੇ ਜਾਂਦੇ ਸੀ? ਤੁਸੀਂ ਸਫ਼ਰ ਕਰਦੇ ਸੀ ਜਾਂ ਘੁੰਮਣ ਫਿਰਨ? ਘੁੰਮਣ ਫਿਰ ਤਾਂ ਅਸੀਂ ਬਹੁਤ ਗਏ ਆ, ਪਰ ਹੁਣ ਤਾਂ ਬਹੁਤਾ ਨਾਮ ਦੇ ਨਾਂ ਨਹੀਂ ਚੇਤੇ ਹੈਗੇ। ਹਾਂਜੀ, ਜਿਵੇਂ BC ਦੇ ਵਿੱਚ। BC ਦੇ ਵਿੱਚ ਫਿਰ ਇੰਡੀਆ ਨੂੰ ਜਾਂਦੇ ਰਹੇ, ਫਿਰ ਬੋਟ 'ਚ ਵੀ ਗਏ, ਤੇ ਹਵਾਈ ਨੂੰ ਵੀ ਗਏ, ਟੋਰਾਂਟੋ ਵੀ ਗਏ, ਤੇ ਕਾਲਗਰੀ ਵਗੈਰਾ ਜਿੰਨੇ ਸ਼ਹਿਰ ਸੀਗੇ ਨਾ ਕਾਫੀ ਜਾਂਦੇ ਰਹੇ ਆ। ਓਕੇ, ਤੁਸੀਂ ਕੰਮ ਦੇ ਵਾਸਤੇ ਜਾਂਦੇ ਸੀ? ਨਹੀਂ, ਵਿਜ਼ਿਟ ਵਾਸਤੇ। ਉਹ ਵਿਜ਼ਿਟ ਵਾਸਤੇ। ਓਕੇ, ਉਹ ਕਿਵੇਂ ਲੱਗਦਾ ਸੀ? ਸੋਹਣਾ ਸੀ। ਸੋਹਣਾ ਸੀ। ਹਾਂ, ਸੋਹਣਾ ਸੀ। ਤੇ ਅੰਕਲ ਜੀ ਹੁਣ ਅੱਜ ਕੱਲ ਤੁਸੀਂ ਕੀ ਕਰਦੇ ਹੋ? ਹੁਣ ਤਾਂ ਰਿਟਾਇਰਮੈਂਟ ਹੈ ਜੀ, ਫੁੱਲ ਰਿਟਾਇਰਮੈਂਟ ਹੈ, ਤੇ ਕੁਛ ਨਹੀਂ ਮੈਂ ਕਰਦਾ, ਘਰੇ ਖਾ ਪੀ ਕੇ ਪਾਠ ਕਰ ਲਈਦਾ ਹੈ। ਹਾਂਜੀ। ਤੇ ਬਸ ਇੱਥੇ ਗੇੜਾ ਕੱਢੀਦਾ, ਤੇ ਹੋਰ ਕੁਛ ਨਹੀਂ। ਓਕੇ, ਤੇ ਤੁਸੀਂ ਮੈਨੂੰ ਹੋਰ ਕੁਝ ਦੱਸਣਾ ਚਾਹੁੰਦੇ ਹੋ, ਜਿਵੇਂ ਹੋਰ ਕੋਈ ਲਾਈਫ ਦੀਆਂ ਸਟੋਰੀ, ਹੋਰ ਕੁਝ, ਕੋਈ ਖਾਸ ਸਟੋਰੀ? ਸਟੋਰੀਆਂ ਤਾਂ ਬਹੁਤ ਸੀਗੀਆਂ, ਪਰ ਹੁਣ ਹੈ ਨਾ ਦਿਮਾਗ ਨਹੀਂ ਕੰਮ ਕਰਦਾ ਪੂਰਾ। ਕਾਫੀ ਹੁਣ 88 ਮੈਂ ਹੋ ਗਿਆ। Oh, really? Wow. Amazing. ਚੇਤੇ ਭੁੱਲਣ ਲੱਗ ਪਿਆ ਕਾਫੀ। ਏਦਾਂ ਕਰਕੇ ਕਈ ਕਰਦੇ ਰਹੇ ਆ। ਤੇ ਜੇ ਤੁਸੀਂ ਇੱਕ ਮੈਸੇਜ ਦੇ ਸਕਦੇ ਹੋ ਜਿਹੜੀ ਨਵੀਂ ਜਨਰੇਸ਼ਨ ਨੂੰ, ਤੁਸੀਂ ਕੀ ਦੱਸਣਾ ਚਾਹੁੰਦੇ ਹੋ? ਜਨਰੇਸ਼ਨ ਤਾਂ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਲੋਕੀ ਮਾੜੇ ਕੰਮਾਂ 'ਚ ਪਏ ਹੋ ਆ, ਇਹਨਾਂ ਨੂੰ ਛੱਡ ਦੇਣਾ ਚਾਹੀਦਾ, ਤੇ ਚੰਗੇ ਕੰਮ ਕਰਨੇ ਚਾਹੀਦੇ ਆ, ਆਪਣੇ ਤੇ ਇੰਡੀਆ ਦਾ ਨਾਮ ਬਣਾਉਣਾ ਚਾਹੀਦਾ, ਤਾਂ ਕਿ ਵੀ ਇੱਥੇ ਸਾਡੀ ਇੱਜ਼ਤ ਹੋਵੇ। ਤੇ ਜੇ ਅਸੀਂ ਮਾੜੇ ਕੰਮ ਕਰਦੇ ਹਾਂ ਤੇ ਇਕੱਲੇ ਉਹੀ ਨਹੀਂ, ਫਿਰ ਅਸੀਂ ਸਾਰੇ ਬਦਨਾਮ ਹੁੰਦੇ ਆ, ਸਾਰਿਆਂ 'ਤੇ ਸਾਨੂੰ ਧੱਬਾ ਲੱਗਦਾ ਆ। ਤੇ ਇਹ ਮਿਹਰਬਾਨੀ ਮੈਂ ਤਾਂ ਸਾਰੇ ਜਿੰਨੇ ਯੰਗ ਪੀਪਲ ਹੈ ਨਾ, ਉਹਨਾਂ ਨੂੰ ਇਹੀ ਬੇਨਤੀ ਕਰਦਾ ਆ ਵੀ ਤੁਸੀਂ ਨਾ ਚੰਗੇ ਕੰਮ ਕਰੋ ਤੇ ਆਪਣਾ ਨਾਂ ਉੱਚਾ ਕਰੋ। ਹਾਂਜੀ। ਤੇ ਇਹ ਜਿਹੜੇ ਮਾੜੇ ਕੰਮ ਛੱਡ ਦਿਓ, ਇਹਨਾਂ ਵਿੱਚ ਕੁਝ ਨਹੀਂ ਰੱਖਿਆ ਆ। ਤੇ ਇਹ ਸੁਜੈਸ਼ਨ ਉਹਨਾਂ ਨੂੰ ਹੈਗੀ। ਇਹ ਬਹੁਤ ਵਧੀਆ ਮੈਸੇਜ ਹੈ। ਓਕੇ, ਥੈਂਕ ਯੂ ਅੰਕਲ ਜੀ। ਥੈਂਕਸ।